नमस्कार दोस्तों, आप देख रहे हैं सटे हलचल। मैं हूं आपके साथ अशोक चोपड़ा। नंगल के ऐतिहासिक और विश्व विख्यात शक्तिपीठ और शिवालिक की पहाड़ियों में विराजित माता जालपा देवी दरबार में चोरी के आरोपी सिमरनजीत सिंह को नंगल पुलिस ने कुछ ही घंटों बाद गिरफ्तार कर लेने में सफलता प्राप्त की है। और गिरफ्तार चोर की निशानदेही पर चोरी का सामान खरीदने वाले सुनार को भी पुलिस ने गिरफ्तार कर माता जालपा देवी मंदिर से चुराए गए सोने के झुमके और नाक की नथनी भी बरामद कर ली है, जिसका खुलासा खुद जिला पुलिस प्रमुख रूपनगर गुलनीत सिंह खुराना ने प्रेस वार्ता के दौरान किया। इस बारे में और जानकारी देते जिला पुलिस प्रमुख गुलनीत सिंह खुराना ने कहा कि माता रानी के विश्व प्रसिद्ध माता जालपा देवी मंदिर में चोरी के आरोपियों को जल्द पकड़ना पुलिस के लिए नाक का सवाल बन गया था और इसके लिए 5 टीमों का गठन किया गया था। और नंगल के गांव बरारी में किराए के मकान पर रहने वाले एक युवक को राउंड अप कर थोड़ी सख्ती से पूछताछ की तो उसने माता रानी के मंदिर में चोरी की वारदात करना कबूल कर लिया और उसी की निशानदेही पर नंगल की अड्डा मार्केट के एक ज्वेलर को भी गिरफ्तार कर चोरी के झुमके और नथनी बरामद कर ली है। उन्होंने कहा कि उक्त ज्वेलर ने माता रानी के जेवरात मात्र 20,000 रुपए में खरीदे थे। जिला पुलिस प्रमुख गुलनीत सिंह खुराना ने कहा कि इस मामले में चोरी के आरोपी और चोरी का सामान खरीदने वाले ज्वेलर को भी माननीय न्यायाधीश महोदय के समक्ष पेश किया, जहां माननीय न्यायाधीश ने दोनों को दो दो दिनों के पुलिस रिमांड पर भेजने के आदेश जारी किए। उन्होंने कहा कि पुलिस रिमांड के दौरान गिरफ्तार दोनों लोगों से गहनता से पूछताछ की जाएगी और भी कई चौंकाने वाले खुलासे होने की उम्मीद की जा सकती है। क्या कहा माता रानी के दरबार में चोरी करने के आरोपी ने पहले यह सुने? चोरी की थी और कितने कितने चोरी की थी? पहले मंदिर चोरी और की थी? नहीं, मंदिर की थी। मंदिर चोरी करनी है? नहीं, नहीं, चोरी करन दा क्या सोचा जी? मंदिर जी चोरी करनी? नहीं सर, सर जी मैं एक नाले का हो गया जी, और ना वो भी नाले तो मंदिर जी जाते हैं। अच्छा, ये ज्वेलर है जी। क्या कहा ज्वेलर ने जे भी सुने? ओके होगा भाई, तो नहीं पता ये चोरी का सामान है क्या? नहीं जी, मम्मी का दा दादा जी अपने का। नहीं, तुझे बिल्कुल नहीं लेंदे? नहीं जी, ये कहता मम्मी भी बीमार है जी। क्या कहा सिटी हलचल से बात करते जिला रूपनगर पुलिस के प्रमुख गुलनीत सिंह खुराना ने, आप खुद ही सुने। 23 तारीख की शाम को एक इंसीडेंट जड़ा हैगा जुल्फा माता मंदिर जड़ा हैगा नंगल दे एरिए विच उत्थे होया सीगा, जिदे विच कुछ चोरां ने जिहड़ी माता की मूर्ति हैगी है उत्तों कुछ जिहड़े सोने के गहने सीगे
ਉਹ ਉਤਾਰ ਲਏ ਸੀਗੇ, ਚੋਰੀ ਕਰ ਲਏ ਸੀਗੇ। ਉਹਦੇ ਰਿਗਾਰਡਿੰਗ ਜਿਹੜਾ ਹੈਗਾ ਸਾਡੀ ਥਾਣੇ ਦੀ ਟੀਮ ਨੇ, CIA ਦੀ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ। ਔਰ ਜਿਹੜਾ ਪਹਿਲਾ ਦੋਸ਼ੀ ਸੀਗਾ ਜਿਹਦਾ ਨਾਂ ਹੈਗਾ ਸਿਮਰਨਪਾਲ ਸਿੰਘ ਉਰਫ ਬਾਨਾ, ਇਹ ਜਿਹੜਾ ਹੈਗਾ ਪਹਿਲੇ 24 ਘੰਟਿਆਂ ਦੇ ਅੰਦਰ ਅੰਦਰ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਔਰ ਉਹਦੀ ਪੁੱਛਗਿੱਛ 'ਤੇ ਜਿਹੜਾ ਹੈਗਾ ਅੱਜ ਇੱਕ ਜੂਲਰ ਜਿਹੜਾ ਹੈਗਾ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਇਹਦਾ ਨਾਂ ਰਣਵੀਰ ਸਿੰਘ ਉਰਫ ਬੱਟੀ ਹੈਗਾ। ਇੱਥੇ ਪਹਿਲਾਂ ਵੀ ਜਿਹੜਾ ਹੈਗਾ ਸਟੋਲਨ ਪ੍ਰੋਪਰਟੀ ਨੂੰ ਖਰੀਦਣ ਦਾ ਪਰਚਾ ਹੈ 2012 ਦਾ, ਉਹਨੂੰ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜਾ ਸਾਡਾ ਮਾਲ ਮੁਕੱਦਮਾ ਸੀਗਾ, ਜਿਹੜੇ ਚੋਰੀ ਦੇ ਸਮਾਨ ਸੀਗੇ ਗਹਿਣੇ, ਉਹ ਬਰਾਮਦ ਕਰ ਲਏ ਗਏ ਨੇ। ਇਹਨਾਂ ਦੀ ਪੁੱਛਗਿੱਛ ਤੋਂ ਇਹ ਕਲੀਅਰ ਹੋਇਆ ਹੈਗਾ ਕਿ ਇਹਦੇ ਨਾਲ ਦੋ ਹੋਰ ਬੰਦੇ ਸੀਗੇ, ਜਿਹਦੇ ਵਿੱਚ ਇੱਕ ਬੰਦਾ ਹੈਗਾ ਗੁਰਦੀਪ ਸਿੰਘ ਉਰਫ ਸੋਨੂ, ਜਿੱਤੇ ਪਹਿਲਾਂ ਵੀ 4 ਪਰਚੇ ਚੋਰੀ ਦੇ ਔਰ ਆਰਮਸ ਐਕਟ 'ਤੇ ਦਰਜ ਹੈਗੇ ਨੇ। ਇਸ ਤੋਂ ਇਲਾਵਾ ਜਸਵਿੰਦਰ ਸਿੰਘ ਉਰਫ ਜੱਸੀ ਇੱਕ ਮੁੰਡਾ ਹੈਗਾ ਜਿਹੜਾ ਕਿ ਇਹਨਾਂ ਦੇ ਨਾਲ ਸ਼ਾਮਿਲ ਸੀਗਾ। ਇਹਨਾਂ ਦੋਨਾਂ ਦੀ ਜਿਹੜੀ ਹੈਗੇ ਨੇ ਅਰੈਸਟ ਦੇ ਰਿਗਾਰਡਿੰਗ ਰੇਡ ਸਾਡੀ ਕੰਟੀਨਿਊਡ ਹੈਗੀਆਂ ਨੇ, ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਚੂੰਕਿ ਮਾਮਲਾ ਕਾਫੀ ਸੰਜੀਦਾ ਸੀਗਾ, ਦਿਨ ਵਿੱਚ ਜਿਹੜਾ ਹੈਗਾ ਇਹ ਚੋਰੀ ਹੋਈ ਸੀਗੀ, ਪਹਿਲਾਂ ਵੀ ਆਪਾਂ ਜਿਹੜਾ ਹੈ ਰਿਲੀਜੀਅਸ ਇੰਸਟੀਟਿਊਸ਼ਨਸ ਦੇ ਨਾਲ ਆਪਾਂ ਰਾਬਤਾ ਕਾਇਮ ਕਰਦੇ ਰਹੇ ਹਾਂ ਔਰ ਉਹਨਾਂ ਨੂੰ ਬਰੀਫ ਕਰਦੇ ਰਹੇ ਹਾਂ ਕਿ ਜਿੱਥੇ ਵੀ ਇਹੋ ਜਿਹਾ ਕੋਈ ਆਪਣਾ ਸੈਂਸਿਟਿਵ ਹੈਗਾ ਹੈ ਉੱਥੇ ਆਪਾਂ ਸਾਂਭ ਸੰਭਾਲ ਕਰੀਏ, ਕੈਮਰੇ ਲਗਾਈਏ ਔਰ ਜ਼ਰੂਰ ਜਿਹੜਾ ਹੈਗਾ 24 ਘੰਟੇ ਕੋਈ ਨਾ ਕੋਈ ਉੱਥੇ ਨਿਗਰਾਨੀ ਕਰੇ। ਇਹਨਾਂ ਵੱਲੋਂ ਵੀ ਜਿਹੜੇ ਹੈਗੇ ਪੁਜਾਰੀ 24 ਘੰਟੇ ਵਾਸਤੇ ਲਗਾਏ ਗਏ ਸੀਗੇ, ਬਟ ਕੁਛ ਕੰਮ ਕਰਕੇ ਜਿਹੜੇ ਪੁਜਾਰੀ ਸੀਗੇ ਉਹ ਕਿਤੇ ਪਾਸੇ ਗਏ ਸੀਗੇ ਔਰ ਉਸ ਟਾਈਮ ਦਾ ਫਾਇਦਾ ਉਠਾ ਕਰਕੇ ਇਹ ਬੰਦਿਆਂ ਨੇ ਉੱਥੇ ਚੋਰੀ ਕੀਤੀ ਸੀਗੀ। ਜਾਂ ਕਾਫੀ ਚੰਗਾ ਕੰਮ ਕਰਦੇ ਹੋਇਆਂ ਸਾਡੀ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਜਿਹੜਾ ਚੋਰੀ ਹੋਈ ਸੀ ਉਹਨੂੰ ਜਿਹੜਾ ਹੈਗਾ ਉਹਦੀ ਰਿਕਵਰੀ ਵੀ ਹੋ ਗਈ ਹੈ। ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਤੋਂ ਪਤਾ ਲੱਗਾ ਕਿ ਕਾਫੀ ਹੋਰ ਵੀ ਚੋਰੀਆਂ ਇਹਨਾਂ ਨੇ ਜਿਹੜਾ ਹੈ ਨੰਗਲ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਔਰ ਰੋਪੜ ਦੇ ਏਰੀਏ 'ਚ ਕੀਤੀਆਂ ਨੇ, ਜਿਨ੍ਹਾਂ ਦੇ ਬਾਰੇ ਹੁਣ ਰਿਮਾਂਡ ਇਹਨਾਂ ਦਾ ਹਾਸਿਲ ਕੀਤਾ ਗਿਆ ਹੈ ਔਰ ਅੱਗੇ ਪੁੱਛਗਿੱਛ ਕਰਕੇ ਜਿਹੜਾ ਹੈਗਾ ਬਰਾਮਦਗੀਆਂ ਕਰਾਈਆਂ ਜਾਣਗੀਆਂ। ਕਿੰਨੇ ਦਿਨ ਦਾ ਰਿਮਾਂਡ ਮਿਲਿਆ? 2 ਦਿਨ ਦਾ ਪੁਲਿਸ ਰਿਮਾਂਡ ਸਾਨੂੰ ਮਿਲ ਗਿਆ ਹੈਗਾ। ਅੱਗੇ ਫਿਰ ਜਦੋਂ ਕੁਝ ਰਿਕਵਰੀਜ਼ ਹੁੰਦੀਆਂ ਨੇ ਉਸ ਬੇਸ 'ਤੇ ਆਪਾਂ ਹੋਰ ਵੀ ਪੁਲਿਸ ਰਿਮਾਂਡ ਜਿਹੜਾ ਇਹਨਾਂ ਦਾ ਮੰਗਾਂਗੇ। ਦੇਖੋ ਜੀ, ਅਜੇ ਪੁੱਛਗਿੱਛ ਜਿਹੜੀ ਹੈਗੀ ਹੈ ਹੁਣ ਬਿਠਾ ਕਰਕੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਕੀਤੀ ਜਾਊਗੀ। ਸਾਡਾ ਮੇਨ ਮਕਸਦ ਇਨੀਸ਼ੀਅਲ ਇਹ ਹੁੰਦਾ ਹੈਗਾ ਕਿ ਜਿਹੜਾ ਵੀ ਬੰਦਾ ਅਰੈਸਟ ਕੀਤਾ ਗਿਆ ਹੈਗਾ ਉਹ ਜੈਨੂਇਨ ਹੈ ਜਾਂ ਨਹੀਂ ਹੈ, ਅਤੇ ਚੂੰਕਿ ਮਾਲ ਮੁਕੱਦਮਾ ਬਰਾਮਦ ਹੋ ਗਿਆ ਹੈਗਾ ਤਾਂ ਉਸ ਚੀਜ਼ ਦੇ ਨਾਲ ਸਾਡੀ ਕਲੈਰਿਟੀ ਹੋ ਜਾਂਦੀ ਹੈ ਕਿ ਹਾਂ ਦੀਜ਼ ਆਰ ਦਾ ਰੀਅਲ ਕਰਪਰੇਟ। ਔਰ ਉਸ ਤੋਂ ਬਾਅਦ ਹੁਣ ਜਿਹੜਾ ਹੈਗਾ ਫਰਦਰ ਇਨਵੈਸਟੀਗੇਸ਼ਨ 'ਚ ਆਪਾਂ ਇਹਨਾਂ ਨੂੰ ਪੁੱਛਗਿੱਛ ਕਰਕੇ ਕਿ ਇਹਨਾਂ ਨੇ ਕੋਈ ਰੈਕੀ ਕੀਤੀ ਸੀਗੀ ਕੋਈ, ਕਿਉਂਕਿ ਰਹਿਣ ਵਾਲੇ ਉੱਥੋਂ ਦੇ ਏਰੀਏ ਦੇ ਹੀ ਹੈਗੇ ਨੇ ਅਤੇ ਹੋ ਸਕਦਾ ਉੱਥੇ ਕਾਫੀ ਵਾਰੀ ਆਏ ਵੀ ਗਏ ਵੀ ਹੋਣ, ਤਾਂ ਉਹ ਸਾਰੀਆਂ ਗੱਲਾਂ ਆਪਾਂ ਜਿਹੜੀ ਹੈਗੇ ਨੇ ਤਫਤੀਸ਼ ਦੌਰਾਨ ਚੈੱਕ ਕਰਾਂਗੇ ਔਰ ਹੋਰ ਕਿਹੜੇ ਕਿਹੜੇ ਮਾਮਲਿਆਂ 'ਚ ਸ਼ਾਮਿਲ ਹੈਗੇ ਨੇ ਉਹ ਵੀ ਆਪਾਂ ਜਿਹੜਾ ਹੈਗਾ ਉਹ ਵਰਕਆਊਟ ਕਰਾਂਗੇ। ਜਿਹੜਾ ਸਾਡੇ ਕੋਲ ਪਰਚਾ ਦਰਜ ਕਰਾਇਆ ਗਿਆ ਹੈਗਾ 107 ਨੰਬਰ, ਉਹਦੇ ਵਿੱਚ ਜਿਹੜੇ ਮੈਨੇਜਮੈਂਟ ਨੇ 2.5 ਲੱਖ ਦਾ ਦੱਸਿਆ ਸੀਗਾ ਕਿ ਜਿਹੜਾ ਸੋਨੇ ਜਵਾਹਰ ਜਿਹੜੇ ਹੈਗੇ ਨੇ ਉਹ ਚੋਰੀ ਹੋਏ ਸੀਗੇ ਔਰ ਜਿਹੜਾ ਇਹਨਾਂ ਨੇ ਵੇਚਿਆ ਸੀਗਾ ਉਹ 20,000 ਰੁਪਏ 'ਚ ਵੇਚਿਆ ਸੀਗਾ। ਬਾਕੀ ਹੋਰ ਫਰਦਰ ਇਨਵੈਸਟੀਗੇਸ਼ਨ 'ਚ ਗੱਲਾਂ ਕਲੀਅਰ ਹੋਣਗੀਆਂ ਕਿ ਐਗਜੈਕਟਲੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਸ਼ਾਮਿਲ ਹੈਗੇ ਨੇ, ਕੋਈ ਹੋਰ ਵੀ ਜੂਲਰਸ ਹੈਗੇ ਨੇ ਜਿਹੜੇ ਕਿ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਖਰੀਦੇ ਹੈਗੇ ਨੇ, ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਆਪਾਂ ਉਹ ਫਰਦਰ ਇਨਵੈਸਟੀਗੇਸ਼ਨ 'ਚ ਲੈ ਕੇ ਆਵਾਂਗੇ। ਹੋਲੇ ਮੁਹੱਲੇ ਦੌਰਾਨ ਜਿਹੜਾ ਮੋਟਰਸਾਈਕਲ ਦੀਆਂ ਚੋਰੀਆਂ ਇਹਨੇ ਮੰਨੀਆਂ ਹੈਗੀਆਂ ਨੇ, ਕੁਛ ਨੰਗਲ ਦੇ ਏਰੀਏ ਦੀ ਚੋਰੀਆਂ ਇਹਨੇ ਮੋਟਰਸਾਈਕਲ ਦੀਆਂ ਮੰਨੀਆਂ ਹੈਗੀਆਂ ਨੇ। ਬਾਕੀ ਹੁਣ ਜਦੋਂ ਆਪਾਂ ਪੁੱਛਗਿੱਛ ਕਰਾਂਗੇ ਫਿਰ ਉਹ ਸਾਡਾ ਰਿਕਾਰਡ ਜਿਹੜਾ ਹੈਗਾ ਉਹਨੂੰ ਆਪਾਂ ਚੈੱਕ ਕਰਕੇ ਔਰ ਉਸ ਹਿਸਾਬ ਨਾਲ ਫਿਰ ਉਹਦਾ ਮਿਲਾਨ ਕਰਾ ਕਰਕੇ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ ਨੇ ਫਿਰ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। 2012 ਵਿੱਚ ਵੀ ਸਟੋਲਨ ਪ੍ਰੋਪਰਟੀ ਖਰੀਦਣ ਦਾ ਪਰਚਾ ਸੀਗਾ ਔਰ ਹੁਣ ਵੀ ਇਹਨੇ ਜਿਹੜਾ ਹੈਗਾ ਚੋਰੀ ਦਾ ਸਮਾਨ ਖਰੀਦਿਆ ਹੈਗਾ, ਤਾਂ ਮੋਸਟ ਪ੍ਰੋਬਲੀ ਇਹ ਹੈਬਿਚੁਅਲ ਹੈਗਾ ਇਹ ਵੀ ਔਰ ਇਹਨੂੰ ਵੀ ਆਪਾਂ ਹੁਣ ਫਰਦਰ ਇੰਟਰੋਗੇਟ ਕਰਕੇ ਕਿ ਇਹਨੇ ਕਿਸੇ ਹੋਰ ਵੀ ਗੈਂਗ ਦੇ ਕੋਲੋਂ ਕੋਈ ਸਮਾਨ ਸਮੂਨ ਤਾਂ ਨਹੀਂ ਖਰੀਦਿਆ ਹੈਗਾ ਉਹ ਵੀ ਆਪਾਂ ਚੈੱਕ ਕਰਾਂਗੇ। ਹੈਗਾ ਇਹ ਨੰਗਲ ਏਰੀਏ ਦਾ ਹੀ ਰਹਿਣ ਵਾਲਾ ਹੈਗਾ। ਉਧਰ ਜਾ ਵੀ ਇਸ ਬਾਰੇ ਮੈਂ ਜਾਣਕਾਰੀ ਲੈਣੇ ਹੇਤੂ ਵੰਟੀ ਜਵੈਲਰ ਕੇ ਵਕੀਲ ਸੰਜੀਵ ਕੁਮਾਰ ਸੇ ਸੰਪਰਕ ਕੀਆ ਗਿਆ, ਤਾਂ ਉਨ੍ਹੋਂਨੇ ਬਤਾਇਆ ਕਿ ਪੁਲਿਸ ਨੇ ਚੋਰ ਔਰ ਜਵੈਲਰ ਕਾ 7 ਦਿਨੋਂ ਕਾ ਪੁਲਿਸ ਰਿਮਾਂਡ ਮੰਗਾ ਥਾ, ਲੇਕਿਨ ਉਨਕੇ ਦੁਆਰਾ ਕੀ ਗਈ ਜ਼ੋਰਦਾਰ ਬਹਿਸ ਕੇ ਉਪਰੰਤ ਮਾਨਿਆ ਨਿਆਇਧੀਸ਼ ਮਹੋਦਯ ਨੇ ਦੋਨੋਂ ਕੋ
दो दिनों के पुलिस रिमांड पर भेज दिया। क्या कहा वंटी ज्वेलर के वकील संजीव कुमार ने, आप जे भी सुने। सर मैं बंटी स्नेहा ਦੇ ਵਖਾਂ ਦੇ ਪੇਸ਼ ਹੋਇਆ ਸੀਗਾ ਜੀ, ਅਤੇ ਜਿਹੜੀ ਚੋਰੀ ਹੈ ਜਲਫਾ ਮਾਤਾ ਹੋਈ ਸੀਗੀ ਜੀ, ਜਿਸ ਵਿੱਚ ਚੋਰ ਨੇ ਦੱਸਿਆ ਸੀਗਾ ਵੀ ਬੰਟੀ ਜਵੈਲਰ ਨੂੰ ਮੈਂ ਸਮਾਨ ਵੇਚਿਆ ਸੀਗਾ ਜੀ, ਜਿਸ ਕਰਕੇ ਉਹਦੇ ਕੋਲੋਂ ਆਹ ਦੋ ਚੀਜ਼ਾਂ ਰਿਕਵਰ ਵੀ ਹੋਈਆਂ, ਅਤੇ ਮੈਂ ਉਹਨਾਂ ਵਖਾਂ ਦੇ ਵਕੀਲ ਪੇਸ਼ ਹੋਇਆ ਜੀ। ਅਤੇ ਪੁਲਿਸ ਪ੍ਰਸ਼ਾਸਨ ਨੇ ਕੋਰਟ 'ਚ ਅੱਜ ਪੇਸ਼ ਕੀਤਾ ਜੀ ਉਹਨੂੰ, ਜਿਹਦੇ ਵਿੱਚ ਉਹਨਾਂ ਨੇ 7 ਦਿਨ ਦਾ ਰਿਮਾਂਡ ਮੰਗਿਆ ਸੀਗਾ ਜੀ, ਅਤੇ ਜਿਹਦਾ ਕਿ ਜੱਜ ਸਾਹਿਬ ਨੇ 2 ਦਿਨ ਦਾ ਰਿਮਾਂਡ ਦਿੱਤਾ ਉਹਨੂੰ। ਅਤੇ ਸਰ ਇਹ ਕਿਉਂ 7 ਦਿਨ ਦਾ ਮੰਗਿਆ ਗਿਆ ਸੀ, ਕਾਰਨ ਕਿਆ ਦੱਸਿਆ ਪੁਲਿਸ? ਸਰ 7 ਦਿਨ ਦਾ ਇਸ ਕਰਕੇ ਮੰਗਿਆ ਗਿਆ ਸੀ ਕਿ ਕਹਿੰਦੇ ਜੀ ਸਾਡੇ ਸ਼ਹਿਰ 'ਚ ਚੋਰੀਆਂ ਬਹੁਤ ਹੋਈਆਂ, ਅਸੀਂ ਰਿਕਵਰ ਕਰਨੀਆਂ ਵੀ ਕਿਹੜੀਆਂ ਚੋਰੀ ਇਹ ਬੰਦੇ ਨੇ ਕਿੰਨੀਆਂ ਚੋਰੀਆਂ ਕੀਤੀਆਂ, ਕਿੱਥੇ ਕਿੱਥੇ ਕੀਤੀਆਂ, ਅਤੇ ਬਾਕੀ ਹੋਰ ਜਿਹੜਾ ਸਮਾਨ ਕਿਹਨੂੰ ਕਿਹਨੂੰ ਦਿੱਤਾ, ਜਿਸ ਕਰਕੇ ਇਹਨੇ 7 ਦਿਨ ਦਾ ਰਿਮਾਂਡ ਮੰਗਿਆ ਸੀ। ਫਿਰ ਜੱਜ ਸਾਹਿਬ ਨੇ ਬਹਿਸ ਕਰਨ ਤੋਂ ਬਾਅਦ ਫਿਰ 2 ਦਿਨ ਦਾ ਰਿਮਾਂਡ ਦਿੱਤਾ। ਸਿਟੀ ਹਲਚਲ ਕਲੀਅਰ, ਰੂਪਨਗਰ ਸੇ ਪਿਊਸ਼ ਤਨੇਜਾ ਕੀ ਰਿਪੋਰਟ।